हेलो एवरीवन, मेरा नाम है तनिष्का। मैं उम्मीद पे दुनिया टिकी है अक्सर सुना करते थे, आज खिड़कियों की सलाखों से झांकती हर नजर में है वो उम्मीद। उम्र में आप गाई है, आप लिखी है, ते डांस भी मैं आप ही कोरियोग्राफ किया है। ज्यादा जिद तुसी कर दी। मैं हर एक डांस फॉर्म के बारे कुछ ना कुछ तो जान लिया, लेकिन मेरी परफेक्शन कथक डांस दे विच। टाइम दे विच मैं आराम ना 9:30 उठती हां, ते उस तो बाद 11 o'clock तक मैं पूरा फ्रेश होके फिर अपना होमवर्क करके जितना भी मेरे को टाइम बचे वो सारा मैं डांस पे लगा दूं। कोरोना वायरस के चलते स्कूल कॉलेज बंद पे हुए ने, बच्चे घरां विच बैठे हुए ने। बच्चों की पढ़ाई के उत्ते कोरोना वायरस का कोई असर ना पवे इस दे चलते ऑनलाइन क्लासेस शुरू करवा दित्तियां गईयां ने। उत्ते दूसरे पासे जिहड़े बच्चे घरां विच बैठे हुए ने उन्हां दा टैलेंट भी व्यर्थ ना होवे इस दे चलते सिक्ख्या मंत्री रजिंदर सिंगला ने एक कॉम्पीटिशन ऑरगेनाइज किया है। फगवाड़ा की रहने वाली 7वीं जमात की विद्यार्थन तनिष्का पाठक ने सिक्ख्या मंत्री नूं अपनी कविता लिख के खुद सुनाई है और एक वीडियो भी बना के भेजी है। जिक्र खास है कि तनिष्का ने जूनियर स्मार्ट किड डांस कॉम्पीटिशन दे विच भी भाग लिया है, उत्थे भी उसने जीत हासिल की है। जिक्र खास है कि तनिष्का पाठक फगवाड़ा के न्यू पटेल नगर की रहने वाली है और डांस सीखती है। इस तो पहला भी वो डांस दे विच कई कॉम्पीटिशन जीत चुकी है। आओ मिलवाने तुहानू तनिष्का पाठक दे नाल, उन्हां दे नाल गलबात करदे हां ते जानदे हां कि उन्हां दे होर की शौक ने। हेलो एवरीवन, मेरा नाम है तनिष्का। मैं स्वामी संदास पब्लिक स्कूल फगवाड़ा डिस्ट्रिक्ट कपूरथला दी 7th क्लास दी स्टूडेंट हाँ। मैं वीडियो होप कॉन्टेस्ट लई शूट किया है ते उम्मीद करती हाँ तुहानू ये पसंद आएगी। मैं जिस पोइम ते डांस करन लगी हाँ वो मैं आप गाई है, आप लिखी है, ते डांस भी मैं आप ही कोरियोग्राफ किया है। थैंक यू पंजाब गवर्नमेंट फॉर गिविंग दिस ग्रेट अपॉर्चुनिटी। उम्मीद पे दुनिया टिकी है अक्सर सुना करते थे, आज खिड़कियों की सलाखों से झांकती हर नजर में है वो उम्मीद। उम्मीद है कि फिर से रंग बिरंगी तितलियों के पीछे दौड़ेंगे, उठाकर अपने बस्ते हर सुबह स्कूल पहुंचेंगे। उम्मीद है कि फिर से शाम को दोस्तों के साथ करेंगे हो हल्ला, बच्चों का शोर होगा हर नुक्कड़ हर गली हर मोहल्ला। उम्मीद है कि फिर से बारिश के पानी में चलेगी अपनी नाव, सागर किनारे रेत पर फिर से चलेंगे नंगे पांव। उम्मीद है कि कोई होली बैसाखी सुनी ना जाएगी, देश के हर कोने में त्योहारों की महक आएगी। उम्मीद है कि हम सब ने अपने अंदर के हीरो को पहचान लिया होगा, सचिन कल्पना चावला या सुंदर पिचाई, क्या बनना है ये ठान लिया होगा। उम्मीद है कि जल्दी ही सूरज की किरणें लाएंगी घरों से बाहर निकलने का संदेश, गले मिलेंगे अपनों से भूल जाएंगे सभी आवेश। उम्मीद पे दुनिया टिकी है अक्सर सुना करते थे, आज खिड़कियों की सलाखों से झांकती हर नजर में है वो। Yeah.
ਅੱਜਕੱਲ੍ਹ ਜੇ ਤੁਸੀਂ ਦੇਖ ਰਹੇ ਹੋ ਤਾਂ ਟੀ ਵੀ NRI ਅਤੇ ਅੱਜ ਤੁਹਾਨੂੰ ਅਸੀਂ ਮਿਲਵਾਉਣ ਜਾ ਰਹੇ ਹਾਂ ਇੱਕ ਛੋਟੇ ਜਿਹੇ ਕਿਊਟ ਜਿਹੇ ਬੱਚੇ ਦੇ ਨਾਲ ਜਿਹਨੇ ਆਪਣੀ ਛੋਟੀ ਜਿਹੀ ਏਜ ਦੇ ਵਿੱਚ ਇੱਕ PTC ਦਾ ਕੰਪੀਟੀਸ਼ਨ ਡਾਂਸ ਕੰਪੀਟੀਸ਼ਨ ਜੋ ਕਿ ਬਹੁਤ ਹੀ ਮੁਸ਼ਕਿਲ ਹੈ ਬੱਚਿਆਂ ਦੇ ਲਈ ਜਿੰਨਾ ਉਹ ਪ੍ਰਾਈਜ਼ ਜਿੱਤਿਆ ਹੈ ਉਹਦੇ 'ਚ ਕੰਪੀਟ ਕੀਤਾ ਹੈ ਬਹੁਤ ਛੋਟੀ ਜਿਹੀ ਏਜ ਤੋਂ ਉਹ ਡਾਂਸ ਕਲਾਸਿਸ ਜਿਹੜੀ ਹੈ ਕੁੜੀ ਆ ਉਹ ਲੈ ਰਹੀ ਹੈ ਤੁਹਾਨੂੰ ਉਹਦੇ ਨਾਲ ਮਿਲਵਾਉਂਦੇ ਹਾਂ ਅਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਕਦੋਂ ਤੋਂ ਉਹਨਾਂ ਦਾ ਇਹ ਡਾਂਸ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਹੋਇਆ ਸੀ ਅਤੇ ਕਿਸ ਤਰ੍ਹਾਂ ਉਹਨਾਂ ਨੇ ਉਹ ਸਫ਼ਰ ਉਸ ਤੋਂ ਲੈ ਕੇ ਹੁਣ ਤੱਕ ਦਾ ਜੋ ਸਫ਼ਰ ਆਪਣਾ ਕੱਟਿਆ ਹੈਗਾ ਉਹ ਕਿਸ ਪਰੇਸ਼ਾਨੀਆਂ ਦੇ ਨਾਲ ਗੁਜ਼ਰੇ ਹੋਣਗੇ ਜਾਂ ਕਿਸ ਦਿੱਕਤ ਦੇ ਉਹਨਾਂ ਨੇ ਸਾਹਮਣਾ ਕੀਤਾ ਹੋਏਗਾ ਅਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਉਹ ਗੁੜੀਆ ਦੇ ਨਾਲ ਨਾਮ ਮੈਂ ਤੁਹਾਨੂੰ ਆਪ ਹੀ ਨਹੀਂ ਦੱਸੀ ਇਸ ਵਜ੍ਹਾ ਨਾਲ ਕਿ ਆਪਾਂ ਨਾਮ ਉਹਨਾਂ ਤੋਂ ਹੀ ਪੁੱਛਦੇ ਹਾਂ ਕਿ ਉਸ ਪਿਆਰੀ ਜਿਹੀ ਗੁੜੀਆ ਦਾ ਨਾਮ ਕੀ ਹੈ ਕਿਹੜਾ ਕੰਪੀਟੀਸ਼ਨ ਉਹਨਾਂ ਨੇ ਜਿੱਤਿਆ ਹੈ ਅਤੇ ਉਹਦੇ ਨਾਲ ਹੀ ਗੱਲਬਾਤ ਕਰਕੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਹਾਂਜੀ ਬੇਟਾ ਕਿਆ ਨਾਮ ਹੈ ਆਪਕਾ? ਤਨਿਸ਼ਕਾ ਸ਼ਰਮਾ। ਤਨਿਸ਼ਕਾ ਸ਼ਰਮਾ, ਤਨਿਸ਼ਕਾ ਬੇਟਾ ਆਪਨੇ ਕੌਨ ਸਾ ਕੰਪੀਟੀਸ਼ਨ ਜਿੱਤਾ ਹੈ ਅਭੀ ਸਡਨਲੀ ਥੋੜ੍ਹਾ ਟਾਈਮ ਪਹਿਲੇ? ਕੋਰਨੀਟੋਸ ਜੂਨੀਅਰ ਸਮਾਰਟ ਕਿਡ। ਕੋਰਨੀਟੋਸ ਜੂਨੀਅਰ ਸਮਾਰਟ ਕਿਡ, ਤੋ ਆਪਕੋ ਪਤਾ ਚਲ ਗਿਆ ਕਿਆ ਕੌਨ ਸਾ ਕੰਪੀਟੀਸ਼ਨ ਜਿੱਤਾ ਹੈ? ਮੈਂ ਇਸੇ ਵਜ੍ਹਾ ਨਾਲ ਤੁਹਾਨੂੰ ਨਹੀਂ ਦੱਸਿਆ ਸੀ ਕਿ ਮੈਂ ਕਿਹਾ ਸ਼ਾਇਦ ਬਈ ਮੈਂ ਦੱਸਾਂਗੀ ਤਾਂ ਤੁਹਾਨੂੰ ਲੱਗੇਗਾ ਕਿ ਸ਼ਾਇਦ ਮੈਂ ਐਵੇਂ ਬੋਲ ਰਹੀ ਹਾਂ ਅਤੇ ਬਟ ਮੈਂ ਕਿਹਾ ਨਹੀਂ ਤੁਹਾਨੂੰ ਕੁੜੀਆਂ ਦੇ ਕੋਲੋਂ ਹੀ ਪੁੱਛਵਾਉਂਦੇ ਹਾਂ ਕਿ ਉਹਦਾ ਕਿਹੜਾ ਕੰਪੀਟੀਸ਼ਨ ਜਿੱਤਿਆ ਹੈਗਾ। ਅੱਛਾ ਬੇਟਾ ਆਪਨੇ ਜੋ ਇਹ ਕੰਪੀਟੀਸ਼ਨ ਜਿੱਤਾ ਹੈ ਨਾ, ਕਿਆ ਥਾ ਇਸਕਾ ਥੀਮ, ਕਿਆ ਥਾ ਔਰ ਕਿਆ ਇਸਕੇ ਅੰਦਰ ਐਸਾ ਥਾ ਕਿ ਆਪਕੋ ਲਗਾ ਕਿ ਇਹ ਕੰਪੀਟੀਸ਼ਨ ਆਪਨੇ ਜਿੱਤਣਾ ਹੈ? ਐਕਚੁਅਲੀ ਇਸ ਕੰਪੀਟੀਸ਼ਨ ਵਿੱਚ ਸੀ ਕਿ ਆਲ ਓਵਰ ਪੰਜਾਬ ਦੇ ਬੱਚੇ ਇਸ ਕੰਪੀਟੀਸ਼ਨ ਵਿੱਚ ਕੰਪੀਟ ਕਰਨਗੇ ਅਤੇ ਇਸ ਕੰਪੀਟੀਸ਼ਨ ਨੂੰ ਜਿੱਤ ਕੇ ਇਹ ਫਾਇਦਾ ਹੋਇਆ ਕਿ ਆਪਣੇ ਆਪ ਨੂੰ ਸਾਨੂੰ ਆਹ ਪਤਾ ਚੱਲੂਗਾ ਕਿ ਆਪਾਂ ਕਿਸ ਲੈਵਲ 'ਤੇ ਸਟੈਂਡ ਕਰਦੇ ਹਾਂ। ਅੱਛਾ ਬੇਟਾ ਅੱਗਾ ਆਹ ਕਿੰਨੇ ਟਾਈਮ ਤੋਂ ਜਿਹੜਾ ਇਹ ਡਾਂਸ ਦਾ ਤੁਸੀਂ ਇਹ ਤੁਹਾਨੂੰ ਸ਼ੌਂਕ ਹੈਗਾ, ਕਦੋਂ ਤੋਂ ਤੁਸੀਂ ਇਹ ਸਿੱਖ ਰਹੇ ਹੋ, ਕਿਹੜੀ ਕਲਾਸ 'ਚ ਸੀਗੇ ਹੋ ਜਦੋਂ ਤੁਸੀਂ ਤੁਹਾਨੂੰ ਇਹ ਸ਼ੌਂਕ ਪਿਆ, ਤੁਸੀਂ ਸਿੱਖਣਾ ਸ਼ੁਰੂ ਕੀਤਾ ਜਾਂ ਫਿਰ ਤੁਸੀਂ ਇਹਦੇ 'ਚ ਕੰਪੀਟ ਕਰਨ ਦੇ ਬਾਰੇ ਸੋਚਿਆ, ਕਿੰਨਾ ਟਾਈਮ ਪਹਿਲਾਂ ਤੋਂ ਕਰ ਰਹੇ ਤੁਸੀਂ? ਮੈਨੂੰ ਸ਼ੌਂਕ ਤਾਂ ਸ਼ੁਰੂ ਤੋਂ ਹੀ ਸੀ ਲੇਕਿਨ ਮੈਂ ਡਾਂਸ ਕਲਾਸਿਸ 2012 ਤੋਂ ਸਟਾਰਟ ਕੀਤੀਆਂ ਸੀ। ਓਕੇ, 2012 ਤੋਂ ਸਟਾਰਟ ਕੀਤੀਆਂ ਸੀ, ਉਸ ਵੇਲੇ ਕਿਹੜੀ ਕਲਾਸ 'ਚ ਸੀਗੇ ਤੁਸੀਂ? ਉਸ ਵੇਲੇ ਮੈਂ LKG 'ਚ ਸੀ। LKG ਦੇ ਵਿੱਚ ਡਾਂਸ ਕਲਾਸਿਸ ਲੈਣੀ ਸ਼ੁਰੂ ਕਰਦੇ ਸੀ, ਮਾਈਂਡ ਬਲੋਇੰਗ, ਔਰ ਬਹੁਤ ਅੱਛਾ ਲੱਗ ਰਿਹਾ ਹੈ ਜਾਣ ਕੇ ਕਿ ਅੱਜ ਦੇ ਟਾਈਮ ਦੇ ਉੱਤੇ ਬੱਚਿਆਂ ਵਿੱਚ ਜਿਹੜਾ ਟੈਲੈਂਟ ਹੈਗਾ ਉਹ ਕਹਿੰਦੇ ਨਾ ਕਿ ਬੱਚਿਆਂ 'ਚ ਬਹੁਤ ਟੈਲੈਂਟ ਹੁੰਦਾ ਲੇਕਿਨ ਉਹਨੂੰ ਪਰਖਣ ਦੀ ਪਹਿਚਾਨਣ ਦੀ ਜ਼ਰੂਰਤ ਹੁੰਦੀ ਹੈ ਅਤੇ ਉਸ ਟੈਲੈਂਟ ਨੂੰ ਤੁਹਾਡੇ ਮੰਮੀ ਪਾਪਾ ਨੇ ਪਹਿਚਾਣਿਆ? ਹਾਂਜੀ। ਅਤੇ ਉਸ ਟੈਲੈਂਟ ਨੂੰ ਤੁਹਾਡੇ ਮੰਮੀ ਪਾਪਾ ਨੇ ਜਦੋਂ ਪਹਿਚਾਣਿਆ ਅਤੇ ਉਹਨਾਂ ਦਾ ਮਤਲਬ ਕਿ ਰਿਐਕਟ ਕੀ ਸੀਗਾ ਤੁਹਾਨੂੰ ਜਦੋਂ ਤੁਸੀਂ ਉਸ ਟਾਈਮ ਦੇ ਉੱਤੇ ਆਪਣਾ ਇਹ ਸ਼ੌਂਕ ਉਹਨਾਂ ਨੂੰ ਜਿੱਦਾਂ ਦੱਸਿਆ? ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ, ਜਿੱਦਾਂ ਉਹਨਾਂ ਮੈਨੂੰ ਅਕੈਡਮੀ ਛੱਡ ਕੇ ਗਏ ਜਦੋਂ ਮੈਂ ਇੱਕ ਕੰਪੀਟੀਸ਼ਨ ਦੇ ਵਿੱਚ ਪਾਰਟ ਲੈਣਾ ਚਾਹੁੰਦੀ ਸੀ, ਉਹਨਾਂ ਨੇ ਮੈਨੂੰ ਉਸ ਕੰਪੀਟੀਸ਼ਨ 'ਚ ਪਾਰਟ ਲੈਣ ਲਈ ਪੂਰਾ ਸਪੋਰਟ ਕੀਤਾ। ਓਕੇ, ਆਹ ਜਿਹੜਾ PTC ਦਾ ਜਿਹੜਾ ਕੰਪੀਟੀਸ਼ਨ ਹੈ ਜੂਨੀਅਰ ਸਮਾਰਟ ਕਿੱਡ ਦਾ ਤੁਸੀਂ ਜਿੱਤਿਆ ਹੈਗਾ ਅਤੇ ਇਹਦੇ ਲਈ ਕਿੰਨਾ ਕੁ ਟਾਈਮ ਲੱਗਿਆ ਪ੍ਰੀਪੇਅਰ ਹੋਣ ਦੇ ਲਈ, ਔਰ ਤੁਹਾਨੂੰ ਜਿਹੜੇ ਤੁਹਾਡੇ ਕੋਈ ਗੁਰੂ ਹੈਗੇ, ਗੁਰੂ ਕੌਣ ਹੈਗੇ ਤੁਹਾਨੂੰ? ਮੇਰੇ ਗੁਰੂ ਹੈ ਰਾਜ ਸਰ। ਰਾਜ ਸਰ, ਅਤੇ ਰਾਜ ਸਰ ਹੈਗੇ ਆ ਗੁਰੂ ਇਹਨਾਂ ਦੇ, ਅਤੇ ਉਹ ਮਤਲਬ ਕਿ ਕਿਸ ਤਰ੍ਹਾਂ ਤੁਹਾਨੂੰ ਉਹ ਟ੍ਰੇਨਿੰਗ ਦਿੰਦੇ ਆ, ਟਾਈਮ ਕੱਢ ਪਾਉਂਦੇ ਹੋ? ਹਾਂਜੀ, ਮੈਂ 6 ਤੋਂ ਲੈ ਕੇ 8 ਵਜੇ ਤੱਕ ਅਕੈਡਮੀ ਜਾਂਦੀ ਹਾਂ। 6 ਤੋਂ 8 ਵਜੇ ਤੱਕ ਅਕੈਡਮੀ ਦਾ ਟਾਈਮ ਹੈਗਾ ਅਤੇ ਉਸਦੇ ਵਿੱਚ ਪੜ੍ਹਨ ਦੇ ਲਈ ਟਾਈਮ ਔਰ ਫਿਰ ਘਰ ਪ੍ਰੈਕਟਿਸ ਲਈ ਟਾਈਮ, ਇਹ ਸਾਰਾ ਕੁਛ ਮੈਨੇਜ ਕਿੱਦਾਂ ਹੁੰਦਾ? ਬਸ ਹੋ ਜਾਂਦਾ। ਕਿੱਦਾਂ ਹੋ ਜਾਂਦਾ? ਮੈਂ 2 ਜਾਂ 3 ਓ ਕਲੋਕ ਘਰ ਆਉਂਦੀ ਹਾਂ, ਫਿਰ 4 ਓ ਕਲੋਕ ਤੱਕ ਮੈਂ ਉੱਤੇ ਟਾਈਮ ਪਾਸ ਕਰਦੀ ਹਾਂ ਅਤੇ 4 to 5 ਮੈਂ ਪੜ੍ਹ ਲੈਂਦੀ ਹਾਂ, ਫਿਰ 5 to 6 ਜੇ ਕੋਈ ਮੈਨੂੰ ਐਕਸਟਰਾ ਕੰਮ ਹੋਵੇ ਉਹ ਕਰ ਲੈਂਦੀ ਹਾਂ, ਨਹੀਂ ਤਾਂ ਖੇਡਣ ਚਲ ਜਾਂਦੀ ਹਾਂ। ਓਹੋ, ਅੱਛਾ। ਉਸ ਤੋਂ ਬਾਅਦ ਫਿਰ 6 ਵਜੇ ਤੋਂ 8 ਵਜੇ ਤੱਕ ਅਕੈਡਮੀ, ਫਿਰ ਘਰ ਆ ਕੇ ਸੌ ਜਾਂਦੀ। ਅੱਛਾ, ਬੇਸਿਕਲੀ ਡਾਂਸ ਦਾ ਜਿਹੜਾ ਹੈਗਾ ਤੁਹਾਡਾ ਥੀਮ ਉਹ ਕੀ ਹੈ? ਕਥਕ ਤੁਸੀਂ ਜਿਹੜਾ ਸਟਾਰਟ ਕੀਤਾ ਸੀ, ਜਿੱਥੋਂ ਦੀ ਡਾਂਸ ਦੀ ਤੁਸੀਂ ਕਲਾਸਿਸ ਲੈਣੀ ਸ਼ੁਰੂ ਕੀਤੀ? ਹਾਂਜੀ, ਮੈਂ ਕਥਕ ਸਟਾਰਟ ਕੀਤਾ ਅਤੇ ਹੁਣ ਮੈਂ ਹਰੇਕ ਡਾਂਸ ਫੋਰਮ ਕਰ ਸਕਦੀ ਹਾਂ। ਮਤਲਬ ਤੁਸੀਂ ਹੁਣ ਤੱਕ ਕਿੰਨੇ ਕੁ ਕੰਪੀਟੀਸ਼ਨ ਜਿਹੜੇ ਜਿੱਤੇ ਹੈਗੇ ਆ? ਮੈਂ ਕਦੇ ਕਿੰਨੇ ਨਹੀਂ, ਮੈਂ ਕਿੰਨੇ ਕੰਪੀਟੀਸ਼ਨ ਜਿੱਤੇ ਆ, ਲੇਕਿਨ ਆਹ ਟਰੋਫੀਜ਼ ਤੁਸੀਂ ਦੇਖ ਸਕਦੇ ਹੋ। ਹਾਂ, ਉਹ ਮੈਂ ਆਪਣੇ ਦਰਸ਼ਕਾਂ ਨੂੰ ਬਿਲਕੁਲ ਦਿਖਾਉਂਦੀ ਹਾਂ ਕਿ ਉਹ ਟਰੋਫੀਜ਼ ਕਿਹੜੀਆਂ ਹੈਗੀਆਂ ਨੇ ਔਰ ਕਿਹੜੇ ਕਿਹੜੇ ਪ੍ਰਾਈਜ਼ ਜਿੱਤੇ ਹੈਗੇ ਆ, ਉਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਇਹ ਦੱਸੋ ਕਿ ਤੁਸੀਂ ਹੁਣ ਲੋਕਡਾਊਨ ਜਿਸ ਤਰ੍ਹਾਂ ਚੱਲ ਰਿਹਾ ਹੈ, ਕਰੋਨਾ ਵਾਇਰਸ ਦੀ ਵਜ੍ਹਾ ਨਾਲ ਲੋਕਡਾਊਨ ਚੱਲ ਰਿਹਾ, ਉਸ ਦੇ ਵਿੱਚ ਤੁਸੀਂ ਆਪਣਾ ਟਾਈਮ ਜਿਹੜਾ ਉਹ ਕਿਸ ਤਰ੍ਹਾਂ ਸਪੈਂਡ ਕਰਦੇ ਹੋ? ਬਿਲਕੁਲ ਤੁਹਾਡੀ ਪ੍ਰੈਕਟਿਸ ਇਸੇ ਤਰ੍ਹਾਂ ਜਾਰੀ ਰਹਿੰਦੀ ਹੈਗੀ ਹੈ ਜਾਂ ਫਿਰ ਤੁਸੀਂ ਇਸ ਦੇ ਲਈ ਕੁਛ ਹੋਰ ਵੀ ਕਰਦੇ ਹੋ ਘਰ ਦੇ ਵਿੱਚ? ਐਕਚੁਅਲੀ ਇਸ ਟਾਈਮ ਦੇ
ਵਿੱਚ ਮੈਂ ਆਰਾਮ ਨਾਲ 9:30 ਉੱਠਦੀ ਹਾਂ ਅਤੇ ਉਸ ਤੋਂ ਬਾਅਦ 11 o'clock ਤੱਕ ਮੈਂ ਪੂਰਾ ਫਰੈਸ਼ ਹੋ ਕੇ ਫਿਰ ਆਪਣਾ ਹੋਮਵਰਕ ਕਰਕੇ ਜਿੰਨਾ ਵੀ ਮੇਰੇ ਕੋਲ ਟਾਈਮ ਬਚੇ ਉਹ ਸਾਰਾ ਮੈਂ ਡਾਂਸ 'ਤੇ ਲਾਉਂਦੀ ਹਾਂ। ਅਤੇ ਇਹ ਜਿਹੜੇ ਤੁਹਾਡੇ ਟੀਚਰ ਹੈਗੇ ਆ ਡਾਂਸ ਤੁਹਾਨੂੰ ਸਿਖਾਉਂਦੇ ਆ ਅਤੇ ਉਹ ਇਸ ਲੋਕਡਾਊਨ ਦੇ ਦੌਰਾਨ ਤੁਹਾਨੂੰ ਕਿੱਦਾਂ ਮਤਲਬ ਕਿ ਟੋਲਰੇਟ ਕਿੱਦਾਂ ਕਰਦੇ ਆ? ਇਹ 'ਚ ਤੁਸੀਂ ਉੱਥੇ ਜਾਂਦੇ ਆ ਜਾਂ ਉਹ ਇੱਥੇ ਆਉਂਦੇ ਆ ਜਾਂ ਫਿਰ ਕੋਈ ਹੋਰ ਵੇ ਹੈਗਾ ਇਹਦੇ ਵਿੱਚ? ਆਪਾਂ ਵੀਡੀਓ ਕਾਲ ਕਰਦੇ ਹਾਂ। ਉਹ ਆ ਵੀਡੀਓ ਕਾਲ ਦੇ ਉੱਤੇ ਜੀ, ਦੇਖੋ ਅੱਜ ਦੀ ਜਨਰੇਸ਼ਨ ਆ ਬਿਲਕੁਲ ਵੀਡੀਓ ਕਾਲ ਦੇ ਉੱਤੇ ਡਿਪੈਂਡ ਹੈ, ਜਿੱਦਾਂ ਕਿ ਅਸੀਂ ਸਕਾਈਪ ਦੇ ਉੱਤੇ ਇੰਟਰਵਿਊਜ਼ ਕਰਦੇ ਹਾਂ। ਅੱਜ ਮੈਂ ਵੀ ਸੋਚਿਆ ਸੀਗਾ ਕਿ ਮੈਂ ਸਕਾਈਪ 'ਤੇ ਇੰਟਰਵਿਊ ਕਰਦੀ ਹਾਂ, ਬਟ ਮੇਰੇ ਮੈਨੂੰ ਕੰਟੈਕਟ ਕੀਤਾ ਤਾਂ ਮੈਂ ਸੋਚਿਆ ਕਿ ਮੈਂ ਕੋਲ ਹੀ ਜਾ ਕੇ ਇੰਟਰਵਿਊ ਕਰਕੇ ਆਉਂਦੀ ਹਾਂ। ਚਲੋ ਦੈਨ, ਬਹੁਤ ਅੱਛਾ ਹੈ। ਅਤੇ ਹੋਰ ਇਸ ਤੋਂ ਇਲਾਵਾ ਕੋਈ ਸ਼ੌਂਕ ਹੈਗਾ? ਮੈਂ ਸਪੀਚ ਬੜੀ ਵਧੀਆ ਦਿੰਦੀ। ਓਕੇ, ਸਪੀਚ ਵੀ? ਹਾਂਜੀ, ਤੁਹਾਡੇ ਦਾਦੂ ਨੇ ਦੱਸਿਆ ਸੀਗਾ ਕਿ ਤੁਸੀਂ ਸਪੀਚ ਵੀ ਬਹੁਤ ਅੱਛੀ ਦਿੰਦੇ ਹੋ। ਅਤੇ ਆ ਹੁਣ ਕਿਹੜੀ ਕਲਾਸ 'ਚ ਹੋ ਤੁਸੀਂ? ਮੈਂ 7th ਵਿੱਚ। ਅਤੇ ਮਤਲਬ ਕਿ ਨਰਸਰੀ ਕਲਾਸ ਤੋਂ ਲੈ ਕੇ 7th ਕਲਾਸ ਤੱਕ ਦਾ ਜਿਹੜਾ ਤੁਹਾਡਾ ਇਹ ਡਾਂਸ ਦਾ ਜਿਹੜਾ ਚੱਲ ਰਿਹਾ ਸਮਾਂ ਜਿਹੜਾ ਵਿੱਚ ਦਾ, ਅਤੇ ਇਹ ਅਗਰ ਦੇਖਦੇ ਹੋ ਮਤਲਬ ਪਿੱਛੇ ਜਾ ਕੇ ਕਿ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਕਿ ਇਹ ਕੁਛ ਈਜ਼ੀ ਸੀਗਾ ਜਾਂ ਇਹਦੇ 'ਚ ਕੁਛ ਪ੍ਰੋਬਲਮਸ ਆਈਆਂ? ਮੈਨੂੰ ਲੱਗਦਾ ਕਿ ਮੈਂ ਪਹਿਲਾਂ ਕਾਫੀ ਵਧੀਆ ਡਾਂਸ ਕਰਦੀ ਸੀ ਅਤੇ ਹੁਣ ਜਿੱਦਾਂ ਲੋਕਡਾਊਨ ਦੇ ਕਾਰਨ ਮੇਰੀ ਬੋਡੀ 'ਤੇ ਥੋੜ੍ਹਾ ਇਫੈਕਟ ਪਿਆ। ਅਤੇ ਕੁਛ ਯੋਗਾ ਵਗੈਰਾ ਵੀ ਹੈਗਾ ਲਾਈਫ ਦੇ ਵਿੱਚ, ਜਿੱਦਾਂ ਇਹਦੇ ਲਈ ਵੀ ਕੁਛ ਟਾਈਮ ਨਿਕਲਦਾ? ਯੋਗਾ ਕਰਦੇ ਹੋ ਜਾਂ ਐਕਸਰਸਾਈਜ਼ ਵਗੈਰਾ ਕੁਛ ਕਰਦੇ ਹੋ ਤਾਂ ਬੋਡੀ ਨੂੰ ਥੋੜ੍ਹਾ ਵਾਰਮ ਕਰਨ ਦੇ ਲਈ? ਮੈਂ ਜਦ ਮੇਰਾ ਡਾਂਸ ਦਾ ਟਾਈਮ ਹੁੰਦਾ ਤਦ ਮੈਂ ਯੋਗਾ ਅਤੇ ਐਕਸਰਸਾਈਜ਼ ਦੋਨੋਂ ਕਰਦੀ ਹਾਂ। ਓਕੇ, ਅਤੇ ਮੈਨੂੰ ਇਹ ਦੱਸੋ ਕਿ ਜਦੋਂ ਇਹ ਤੁਹਾਡਾ PTC 'ਤੇ ਜਿਹੜਾ ਇਹ ਪ੍ਰੋਗਰਾਮ ਹੋਇਆ ਸੀ, ਇਹ ਕੰਪੀਟੀਸ਼ਨ ਤੁਸੀਂ ਜਿੱਤਿਆ, ਇਹ ਕਿਸ ਮੰਥ ਦੇ ਵਿੱਚ ਅਤੇ ਕਿਹੜੇ ਈਅਰ ਦੇ ਵਿੱਚ? ਇਸੀ ਈਅਰ ਦੇ ਵਿੱਚ 2020 ਦੇ ਵਿੱਚ ਤੁਸੀਂ ਇਹ ਜਿੱਤਿਆ ਹੈਗਾ। ਅਤੇ 21, ਠੀਕ ਹੈ, 21 ਜਿਹੜੀ ਡੇਟ ਹੈ ਅਤੇ ਮੰਥ ਹੈਗਾ 1st January, ਠੀਕ ਹੈ। ਅਤੇ ਇਸ ਦੇ ਦੌਰਾਨ ਤੁਹਾਨੂੰ ਕਿੰਨਾ ਟਾਈਮ ਪਹਿਲੇ ਇਹਦੀ ਪ੍ਰਿਪਰੇਸ਼ਨ ਕਰਨ ਦੀ ਜ਼ਰੂਰਤ ਪੈ ਗਈ ਸੀ? ਐਕਚੁਅਲੀ ਇਹ ਤਾਂ ਓਡੀਸ਼ਨ ਸਾਡੇ ਸਕੂਲ ਵਿੱਚ ਹੀ ਹੋਏ ਸੀ, ਜੋ ਹੋਏ ਸੀ June 2019 ਦੇ ਵਿੱਚ। ਓਕੇ, ਅਤੇ ਇੰਨਾ ਟਾਈਮ ਇਸ ਕੰਪੀਟੀਸ਼ਨ ਨੂੰ ਇਸ ਲਈ ਲੱਗਾ ਸੀ ਕਿਉਂਕਿ ਇਹ ਆਲ ਰਾਊਂਡ ਪੰਜਾਬ ਦਾ ਸੀ। ਅਤੇ ਉਸ ਤੋਂ ਬਾਅਦ ਹੁਣ ਜਨਵਰੀ 'ਚ ਜਦ ਮੈਨੂੰ ਪਤਾ ਚੱਲਿਆ ਕਿ ਮੈਂ ਐਕਚੁਅਲੀ ਮੈਨੂੰ ਕਾਫੀ ਘੱਟ ਦੇਰ ਪਹਿਲਾਂ ਪਤਾ ਚੱਲਿਆ ਸੀ ਕਿ ਮੈਂ ਗ੍ਰੈਂਡ ਫਾਈਨਲਿਸਟ ਹਾਂ, ਤਾਂ ਮੈਨੂੰ 2 ਹਫ਼ਤੇ ਹੀ ਹੋਊਗੇ ਪ੍ਰੈਕਟਿਸ ਕੀਤੀ, ਮਤਲਬ ਥੋੜ੍ਹਾ ਹੀ ਟਾਈਮ ਮਿਲਾ ਪ੍ਰੈਕਟਿਸ ਕਰਨ ਦੀ। ਅੱਛਾ, ਇੱਕ ਚੀਜ਼ ਹੋਰ ਜਾਣਨਾ ਚਾਹੂੰਗੀ ਕਿ ਆਪਣੇ ਜਿਹੜੇ ਐਜੂਕੇਸ਼ਨ ਮਿਨਿਸਟਰ ਹੈਗੇ, ਉਹਨਾਂ ਨੇ ਕੁਛ ਟਾਈਮ ਪਹਿਲੇ ਬੱਚਿਆਂ ਦੇ ਲਈ ਇੱਕ ਅਨਾਊਂਸਮੈਂਟ ਕੀਤੀ ਸੀਗੀ ਕਿ ਇਸ ਲੋਕਡਾਊਨ ਦੇ ਦੌਰਾਨ ਕਿ ਬੱਚੇ ਜਿਹੜੇ ਘਰ 'ਚ ਬੈਠੇ ਆ ਉਹ ਆਪਣੀ ਪ੍ਰਤਿਭਾ ਨੂੰ ਖਰਾਬ ਨਾ ਕਰਨ, ਔਰ ਜਿਹੜੇ ਬੱਚੇ ਪ੍ਰਤਿਭਾਸ਼ਾਲੀ ਹੈਗੇ ਆ ਉਹਨਾਂ ਦੇ ਜਿਹੜੇ ਆ ਇਸ ਟਾਈਮ ਦੇ ਵਿੱਚ ਜਿਹੜੀ ਪ੍ਰਤਿਭਾ ਉਹ ਵੇਸਟ ਨਾ ਹੋਵੇ ਅਤੇ ਘਰ ਬੈਠੇ ਉਹ ਕੁਛ ਨਾ ਕੁਛ ਕਰਨ, ਅਤੇ ਉਹਨਾਂ ਨੂੰ ਇਸ ਚੀਜ਼ ਦੀ ਇਸ ਚੀਜ਼ ਦੀ ਇਨਫੋਰਮੇਸ਼ਨ ਦੇਣ, ਵੀਡੀਓ ਬਣਾ ਕੇ ਭੇਜਣ। ਅਤੇ ਉਸਦੇ ਬਾਰੇ ਵੀ ਗੱਲਬਾਤ ਕਰਦੇ ਹਾਂ ਕਿ ਤੁਸੀਂ ਭੇਜਿਆ ਆਪਣਾ ਕੁਛ ਇੱਦਾਂ ਦਾ ਕੋਈ ਵੀਡੀਓ ਵਗੈਰਾ ਬਣਾ ਕੇ? ਹਾਂਜੀ, ਮੈਂ ਭੇਜਿਆ। ਕੀ ਇਨਫੋਰਮੇਸ਼ਨ ਕੀ ਆਈ ਸੀ ਤੁਹਾਡੇ ਕੋਲ ਉਹਨਾਂ ਦੀ, ਐਜੂਕੇਸ਼ਨ ਮਿਨਿਸਟਰ ਦੀ ਜਿਹੜੀ? ਐਕਚੁਅਲੀ ਮੇਰੇ ਸਕੂਲ ਵਾਲਿਆਂ ਨੇ ਉਹ ਭੇਜਿਆ ਸੀ ਕਿ ਐਜੂਕੇਸ਼ਨ ਮਿਨਿਸਟਰ ਰਜਿੰਦਰ ਸਿੰਗਲਾ ਨੇ ਇੱਕ ਆਹ ਕੰਪੀਟੀਸ਼ਨ ਆਰਗਨਾਈਜ਼ ਕੀਤਾ ਹੈ। ਮੈਨੂੰ ਉਹ ਜਾਣ ਕੇ ਬੜੀ ਖੁਸ਼ ਹੋਈ, ਫਿਰ ਮੈਂ ਆਪ ਇੱਕ ਪੋਇਮ ਲਿਖੀ ਜਿਹਨੂੰ ਮੈਂ ਗਾਇਆ ਅਤੇ ਉਹਨੂੰ ਰਿਕਾਰਡ ਕਰਕੇ ਮੈਂ ਉੱਥੇ ਡਾਂਸ ਕਰਕੇ ਉਹਨਾਂ ਨੂੰ ਭੇਜਿਆ। ਪੋਇਮ ਦੇ 2 ਲਾਈਨਾਂ ਸੁਣਾਓਗੇ ਤੁਸੀਂ ਸਾਡੇ ਦਰਸ਼ਕਾਂ ਨੂੰ? ਹਾਂਜੀ ਸਰ, ਥੋੜ੍ਹਾ ਲਾਊਡ। ਓਕੇ, ਹਾਂਜੀ ਹਾਂਜੀ ਬੋਲੋ। आपने जो भी आपको याद है कोई भी लाइन्स आप उसमें से आप सुना सकते हैं, कोई बात नहीं। उम्मीद पे दुनिया टिकी है अक्सर सुना करते थे, आज खिड़कियों की सलामी से झांकती हर नजर में है वो उम्मीद। उम्मीद है कि फिर रंग बिरंगी तितलियों के पीछे दौड़ेंगे, उठाकर अपने बस्ते हर सुबह स्कूल पहुंचेंगे। उम्मीद है कि कोई गोली बैसाखी सुनी ना जाएगी, देश के हर कोने में त्योहारों की महक आएगी। उम्मीद है कि फिर सागर किनारे रेत पर हम फिर चलेंगे नंगे पांव, बारिश के पानी में फिर चलेगी अपनी नाव। वाह जी वाह, ਤੁਸੀਂ ਦੇਖਿਆ ਕਿ ਬੱਚੀ ਦੇ ਅੰਦਰ ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਡਾਂਸ ਬਹੁਤ ਛੋਟੀ ਜਿਹੀ ਏਜ ਤੋਂ ਕਰ ਰਹੀ ਹੈ ਅਤੇ ਕਵਿਤਾ ਵੀ ਲਿਖਦੀ ਹੈ, ਔਰ ਆਪਣੇ ਐਜੂਕੇਸ਼ਨ ਮਿਨਿਸਟਰ ਜਿਹੜੇ ਹੈਗੇ ਆ ਮਾਨਣੀ ਹੈ ਉਹਨਾਂ ਨੂੰ ਆਪਣੀ ਕਵਿਤਾ ਰਿਕਾਰਡ ਕਰਕੇ ਉਹ ਭੇਜ ਚੁੱਕੀ ਹੈ ਅਤੇ ਉਹਦੀ 2 ਲਾਈਨਾਂ ਆਪਾਂ ਹੁਣੇ ਸਾਂਝੀਆਂ ਕੀਤੀਆਂ। ਅਤੇ ਬਹੁਤ ਹੀ ਵਧੀਆ ਔਰ ਬਹੁਤ ਹੀ ਟੈਲੈਂਟਡ ਬੱਚੀ ਹੈਗੀ ਹੈ। ਬੇਟਾ, ਆਪ ਇਹ ਬਤਾਓ ਕਿ ਆਪਕਾ ਇਸਕੇ ਇਲਾਵਾ ਇਨ ਫਿਊਚਰ ਪਲੈਨ ਕਿਆ? ਇਨ ਫਿਊਚਰ ਮੇਰਾ ਪਲੈਨ ਹੈ ਕਿ ਮੈਂ ਕਥਕ ਮੇਂ ਆਪਣੀ ਕੋਈ ਮਤਲਬ
इन फ्यूचर ਦਾ ਤੁਹਾਡਾ ਜਿਹੜਾ ਪਲਾਨ ਹੈ ਹੁਣ ਡਾਂਸ ਨੂੰ ਲੈ ਕੇ ਹੁਣ ਉਹ ਉਹਦੇ ਚ ਕੀ ਕਰਨਾ ਕਿ ਚਾਹੁੰਦੇ ਹੋ ਐਕਚੁਅਲੀ ਮੈਂ ਹੁਣ ਇੱਕ ਕੋਰੀਓਗ੍ਰਾਫਰ ਬਣਨਾ ਚਾਹੁੰਦੀ ਹਾਂ ਮੈਂ ਹਰ ਇੱਕ ਫਾਰਮ ਸਿਖਾ ਸਕਦੀ ਅੱਛਾ ਉਹਦੇ ਲਈ ਤੁਹਾਨੂੰ ਇੱਕ ਤਿਆਰੀ ਵੀ ਤੇ ਪ੍ਰੋਪਰ ਕਰਨੀ ਪਏਗੀ ਨਾ ਅਗਰ ਤੁਹਾਨੂੰ ਉਸ ਦੇ ਬਾਰੇ ਸਾਰਾ ਕੁਝ ਪਤਾ ਹੋਏਗਾ ਫਿਰ ਤੁਸੀਂ ਉਹਨੂੰ ਕੋਰੀਓਗ੍ਰਾਫ ਕਰ ਸਕੋਗੇ ਪਾਰਟਿਕੂਲਰ ਕਿਹੜਾ ਡਾਂਸ ਹੈ ਜਿਹਦੇ ਵਿੱਚ ਤੁਸੀਂ ਮਤਲਬ ਕਿ ਬਿਲਕੁਲ ਪਰਫੈਕਟ ਹੋ ਕਥਕ ਦੇ ਵਿੱਚੋਂ ਜਾਂ ਪੰਜਾਬੀ ਜਿਹੜਾ ਜਾਂ ਫਿਰ ਆਪਣਾ ਕਲਾਸੀਕਲ ਜਿਹੜਾ ਤੁਸੀਂ ਲੈ ਕੇ ਚੱਲ ਰਹੇ ਹੋ ਉਸ ਡਾਂਸ ਦੇ ਵਿੱਚ ਤੁਸੀਂ ਕਰ ਸਕਦੇ ਹੋ ਜਾਂ ਫਿਰ ਵੈਸਟਰਨ ਜਿਹੜਾ ਕਲਚਰ ਹੈਗਾ ਉਹਦੇ ਵਿੱਚ ਕਰ ਸਕਦੇ ਹੋ ਕਿਹਦੇ 'ਚ ਤੁਹਾਡੀ ਪਰਫੈਕਸ਼ਨ ਕਿਹਦੇ 'ਚ ਹੈਗੀ ਹੈ ਜ਼ਿਆਦਾ ਜਿਹਦੇ ਤੁਸੀਂ ਕਰਦੇ ਹੋ ਮੈਂ ਹਰ ਇੱਕ ਡਾਂਸ ਫੋਰਮ ਦੇ ਬਾਰੇ ਕੁਛ ਨਾ ਕੁਛ ਤਾਂ ਜਾਣਦੀ ਹਾਂ ਲੇਕਿਨ ਮੇਰੀ ਪਰਫੈਕਸ਼ਨ ਕਥਕ ਡਾਂਸ ਦੇ ਵਿੱਚ ਕਥਕ ਦੇ ਵਿੱਚ ਮਤਲਬ ਪਰਫੈਕਸ਼ਨ ਹੈਗੀ ਹੈ ਅਤੇ ਤੁਸੀਂ ਉਹਨੂੰ ਅੱਗੇ ਲੈ ਕੇ ਚੱਲਣਾ ਚਾਹੋਗੇ ਕਹਿੰਦੇ ਕਿ ਬੇਸਿਕ ਜਿਹੜਾ ਸਟਰੋਂਗ ਹੋਣਾ ਚਾਹੀਦਾ ਉਸ ਤੋਂ ਬਾਅਦ ਤੁਸੀਂ ਅਗਲੀਆਂ ਜੋ ਵੀ ਸਟੈਪ ਤੁਸੀਂ ਲੈਂਦੇ ਆ ਅਗਲੇ ਜੋ ਵੀ ਤੁਸੀਂ ਡਾਂਸ ਲੈਂਦੇ ਆ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ ਅਤੇ ਉਹਦੇ ਲਈ ਵੀ ਕੋਈ ਟੀਚਰ ਤੁਸੀਂ ਹਾਇਰ ਕੀਤਾ ਜਾਂ ਤੁਹਾਡੇ ਜਿਹੜੇ ਕਥਕ ਦੇ ਜਿਹੜੇ ਟੀਚਰ ਹੈਗੇ ਆ ਉਹੀ ਤੁਹਾਨੂੰ ਜਿਹੜਾ ਨੈਕਸਟ ਜਿਹੜੇ ਹੋਰ ਫੋਰਮਸ ਹੈਗੀਆਂ ਵੈਸਟਰਨ ਹੈਗੀਆਂ ਜਾਂ ਫਿਰ ਪੰਜਾਬੀ ਹੈਗੀ ਆਪਣਾ ਸੱਭਿਆਚਾਰ ਪੰਜਾਬੀ ਜਿਹੜਾ ਲੋਕ ਗੀਤ ਸੰਗੀਤ ਹੈਗਾ ਉਹਦੇ ਬਾਰੇ ਕੋਈ ਉਹ ਜਾਣਕਾਰੀ ਦਿੰਦੇ ਆ ਤੁਹਾਨੂੰ ਜਾਂ ਸਿਰਫ ਕਥਕ ਲਈ ਉਹ ਤੁਹਾਨੂੰ ਟ੍ਰੇਨ ਕਰਦੇ ਆ ਨਹੀਂ ਮੈਂ ਕਥਕ ਦਾ ਇੱਕ ਪੂਰਾ ਕੋਰਸ ਕਰਦੀ ਪਈ ਹਾਂ ਜਲੰਧਰ ਵਿੱਚ ਇੱਕ ਨਤਰਾਜ ਡਾਂਸ ਅਕੈਡਮੀ ਨਾਮ ਦੀ ਇੱਕ ਅਕੈਡਮੀ ਹੈ ਉਹਨਾਂ ਦੇ ਜਿਹੜੇ ਟੀਚਰ ਨੇ ਉਹ ਸਾਡੀ ਅਕੈਡਮੀ ਵਿੱਚ ਆਉਂਦੇ ਆ ਲਚਪਈਏ ਡਾਂਸ ਅਕੈਡਮੀ ਵਿੱਚ ਅਤੇ ਸਾਡੇ ਸਾਰੇ ਬੱਚਿਆਂ ਨੂੰ ਉਹ ਕਥਕ ਦਾ ਕੋਰਸ ਕਰਵਾਉਂਦੇ ਆ ਓਕੇ ਅਤੇ ਆਹ ਸੀਗੀ ਜੀ ਸਾਡੇ ਨਾਲ ਪੀ ਟੀ ਸੀ ਦੇ ਜਿਹੜੇ ਹੈਗੇ ਆ ਜੂਨੀਅਰ ਸਮਾਰਟ ਕਿਡਸ ਦੀ ਵਿਨਰ ਅਤੇ ਬਹੁਤ ਅੱਛਾ ਲੱਗਿਆ ਇਸ ਬੱਚੀ ਦੇ ਨਾਲ ਗੱਲ ਕਰਕੇ ਅਤੇ ਆਪਾਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਅਤੇ ਤੁਸੀਂ ਇਹ ਦੱਸੋ ਕਿ ਆਪਣਾ ਹੁਣ ਅੱਗੇ ਦੇ ਲਈ ਜਿਹੜੇ ਫਿਊਚਰ ਪਲਾਨ ਤਾਂ ਤੁਸੀਂ ਦੱਸ ਦਿੱਤਾ ਜਿੱਦਾਂ ਸਾਰਾ ਕੀ ਹੈਗਾ ਅਤੇ ਕੋਈ ਮੈਸੇਜ ਦੇਣਾ ਚਾਹੋਗੇ ਆਪਣੇ ਫਰੈਂਡਸ ਨੂੰ ਜਾਂ ਆਪਣੇ ਜਿਹੜੇ ਆਪਣੀ ਏਜ ਲੈਵਲ ਦੇ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਕੋਈ ਇੰਸਪੀਰੇਸ਼ਨ ਕੋਈ ਇੱਦਾਂ ਦਾ ਕੋਈ ਮੈਸੇਜ ਦੇਣਾ ਚਾਹੋਗੇ ਜਿਹਦੇ ਨਾਲ ਉਹ ਇੰਸਪਾਇਰ ਹੋਣ ਤਾਂ ਉਹ ਇਸ ਲੋਕਡਾਊਨ ਦੇ ਵਿੱਚ ਇਸਦਾ ਜਿਹੜਾ ਸਹੀ ਯੂਜ਼ ਕਰਨ ਆਪਣੀ ਜਿਹੜੀ ਟੈਲੈਂਟ ਹੈਗੀ ਆ ਉਹਨੂੰ ਵੇਸਟ ਨਾ ਕਰਨ ਮੈਂ ਕਹਿਣਾ ਚਾਹੂੰਗੀ ਕਿ ਜਿਹੜੇ ਵੀ ਬੱਚੇ ਮਤਲਬ ਕੋਈ ਵੀ ਬੱਚੇ ਆ ਤਾਂ ਉਹ ਆਪਣੇ ਟੈਲੈਂਟ ਨੂੰ ਨਿਖਾਰਨ ਇਸ ਲੋਕਡਾਊਨ ਦੇ ਵਿੱਚ ਕਿਉਂਕਿ ਸਾਡੇ ਕੋਲ ਇੱਕ ਕਾਫੀ ਵਧੀਆ ਟਾਈਮ ਮਿਲ ਗਿਆ ਹੈ ਤਾਂ ਇਸ ਦੇ ਵਿੱਚ ਆਪਣੇ ਟਾਈਮ ਨੂੰ ਵੇਸਟ ਨਾ ਕਰਨ ਅਤੇ ਆਪਣੇ ਟੈਲੈਂਟ ਨੂੰ ਲੱਭਣ ਅਤੇ ਉਹਨੂੰ ਬੁਖਾਰਨ ਬਹੁਤ ਹੀ ਅੱਛੇ ਵਿਚਾਰ ਔਰ ਬਹੁਤ ਹੀ ਅੱਛਾ ਮੈਸੇਜ ਜਿਹੜਾ ਬੱਚਿਆਂ ਦੇ ਨੂੰ ਦਿੱਤਾ ਹੈਗਾ ਅੱਛਾ ਹੁਣੇ ਤੁਸੀਂ ਇੱਕ ਗੱਲ ਕਰ ਰਹੇ ਸੀਗੇ ਕਿ ਕਥਕ ਦੇ ਵਿੱਚ ਕੀ ਹੁੰਦਾ ਹੈ ਮਤਲਬ ਤੁਸੀਂ ਕੀ ਕਹਿਣਾ ਚਾਹ ਰਹੇ ਸੀ ਇਹਦੀ ਜਿਹੜੀ PhD ਹੁੰਦੀ ਹੈ ਜਾਂ ਇਹਦੀ ਗ੍ਰੈਜੂਏਸ਼ਨ ਹੁੰਦੀ ਹੈ ਅਤੇ ਉਸ ਦੇ ਨਾਲ ਚੱਲਦੇ ਚੱਲਦੇ ਹੁਣੇ ਤੁਸੀਂ ਕਿਹੜੇ ਲੈਵਲ ਦੇ ਉੱਤੇ ਹੋ ਹਾਲੇ ਤਾਂ ਮੈਂ ਕਥਕ ਦੇ ਬੇਸਿਕਸ ਕਰਦੀ ਪਈ ਹਾਂ ਮਤਲਬ ਮੈਂ ਕਥਕ ਦੇ ਵਿੱਚ 3rd year ਦੇ ਵਿੱਚ ਹਾਂ ਓਕੇ ਅਤੇ ਇਹਦੀ ਕਿੰਨੇ ਕੁ ਮਤਲਬ ਲੈਵਲਸ ਹੁੰਦੇ ਆ ਜਿਹੜੇ ਤੁਸੀਂ ਹੁਣੇ ਕਵਰ ਕਰ ਰਹੇ ਹੋ ਅਤੇ ਕਿੰਨੇ ਰਹਿ ਜਾਂਦੇ ਹੋਰ ਅੱਗੇ ਇਸ ਤੋਂ ਬਾਅਦ ਹਾਲੇ ਇਹਦੇ ਕਈ ਲੈਵਲ ਹੁੰਦੇ ਆ ਮਤਲਬ 7-8 years ਤੱਕ ਚੱਲਦਾ ਆ ਓਕੇ ਅਤੇ ਹੁਣ ਜਿਹੜੇ ਤੁਹਾਡੇ ਟੀਚਰ ਹੈ ਜਿਸ ਤਰ੍ਹਾਂ ਹੁਣ ਘਰ 'ਚ ਤੁਹਾਡਾ ਕੀ ਨਾਮ ਬੁਲਾਇਆ ਕੀ ਜਾਂਦਾ ਘਰ ਦੇ ਵਿੱਚ ਤੁਹਾਨੂੰ ਪਿਆਰ ਨਾਲ ਕੀ ਕਹਿੰਦੇ ਸਾਰੇ ਜਿੰਨੇ ਮਾਣੀ ਮਾਣੀ ਔਰ ਵੈਸੇ ਤੁਹਾਡੇ ਟੀਚਰ ਨੂੰ ਤੁਹਾਡਾ ਕਿਹੜਾ ਨਾਮ ਪਤਾ ਹੈ ਤਨਿਸ਼ਕਾ ਤਨਿਸ਼ਕਾ ਹੀ ਪਤਾ ਮਤਲਬ ਕਿ ਸਾਰੇ ਪਿਆਰ ਨਾਲ ਮਤਲਬ ਘਰ ਵਾਲਾ ਨਾਮ ਤਾਂ ਕੋਈ ਵੀ ਨਹੀਂ ਲੈਂਦਾ ਹੋਏਗਾ ਸਾਰੇ ਤਨਿਸ਼ਕਾ ਹੀ ਲੈਂਦੇ ਆ ਤਾਂ ਚਲੋ ਸੋ ਤਨਿਸ਼ਕਾ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਦਾ TVNRI ਦੇ ਵੱਲੋਂ ਤੁਹਾਨੂੰ ਬਹੁਤ ਬਹੁਤ ਵਿਸ਼ਿਸ ਨੇ ਬਲੈਸਿੰਗਸ ਨੇ ਕਿ ਤੁਸੀਂ ਦਾ TVNRI ਦੇ ਲਈ ਤੁਸੀਂ ਥੈਂਕਸ ਫੋਰ ਤੁਸੀਂ ਜਿਹਦਾ ਆਪਣਾ ਟਾਈਮ ਇੰਨਾ ਜਿਹੜਾ ਕੀਮਤੀ ਲੋਕਡਾਊਨ ਦਾ ਤੁਸੀਂ ਇਹਦਾ ਬਹੁਤ ਅੱਛਾ ਯੂਜ਼ ਕਰਦੇ ਹੋ ਤੁਸੀਂ ਥੋੜ੍ਹਾ ਟਾਈਮ ਦਿੱਤਾ ਸਾਨੂੰ ਅਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਦੁਬਾਰਾ ਤੋਂ ਫਿਰ ਅਸੀਂ ਮਿਲਾਂਗੇ ਤੁਹਾਡੇ ਕਿਸੇ ਹੋਰ ਕੰਪੀਟੀਸ਼ਨ ਦੇ ਪ੍ਰਾਈਜ਼ ਦੇ ਨਾਲ ਸੋ ਇਜਾਜ਼ਤ ਲੈਂਦੇ ਤੁਹਾਡੇ ਨਾਲ ਅਤੇ ਇਹ ਸੀ ਸਾਡੇ ਨਾਲ ਛੋਟੀ ਜਿਹੀ 7th class ਦੇ ਵਿੱਚ ਪੜ੍ਹਦੀ ਹੋਈ ਤਨਿਸ਼ਕਾ ਅਤੇ ਇਹਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤਨਿਸ਼ਕਾ ਦੇ ਨਾਲ ਤੁਸੀਂ ਜਾਣਿਆ ਕਿ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਸਫ਼ਰ ਹੈ ਉਹ ਹੁਣ ਤੱਕ ਦਾ ਰਿਹਾ ਕੰਪੀਟੀਸ਼ਨਸ ਕਾਫੀ ਜਿੱਤੇ ਆ ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਯਾਦ ਨਹੀਂ ਹੈ ਤਨਿਸ਼ਕਾ ਨੂੰ ਕਿ ਕਿੰਨੇ ਕੰਪੀਟੀਸ਼ਨ ਉਹਨੇ ਜਿੱਤੇ ਆ ਲੇਕਿਨ ਆਹ ਤੁਸੀਂ ਪਿੱਛੇ ਮੈਂ ਤੁਹਾਨੂੰ ਹੁਣੇ ਦਿਖਾਇਆ ਕਿ ਕਿਹੜੇ ਜਿਹੜੇ ਪ੍ਰਾਈਜ਼ ਪਿੱਛੇ ਪੂਰੀ ਇੱਕ ਕੋਰਨਰ ਹੈ ਜਿਹੜਾ ਉਹਦੇ 'ਤੇ ਸਾਰੇ ਪ੍ਰਾਈਜ਼ ਪਏ ਆ ਛੋਟੇ ਤੋਂ ਲੈ ਕੇ ਵੱਡੇ ਹੋਣ ਤੱਕ ਦੇ ਹੁਣ ਦੇ ਜਿਹੜੇ ਪ੍ਰਾਈਜ਼ ਹੈ ਅਸੀਂ ਵੀ ਨਹੀਂ ਗਿਣੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਟੈਲੈਂਟਿਡ ਜਿਹੜੀ ਹੈਗੀ ਹੈ ਤਨਿਸ਼ਕਾ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਇਨ ਫਿਊਚਰ ਆਉਣ ਵਾਲਾ ਟਾਈਮ ਤਨਿਸ਼ਕਾ ਬਹੁਤ ਬੁਲੰਦੀਆਂ 'ਤੇ ਪਹੁੰਚੇ ਔਰ ਬਹੁਤ ਤਰੱਕੀ ਕਰੇ ਅਤੇ ਅਸੀਂ ਫਿਰ ਦੁਬਾਰਾ ਤੋਂ ਇੰਟਰਵਿਊ ਤਨਿਸ਼ਕਾ ਦਾ ਫੇਰ ਆ ਕੇ ਕਰੀਏ ਅਤੇ ਦੇਖਦੇ ਰਹੋ ਦਾ TVNRI ਨਿਸ਼ਾ ਸ਼ਰਮਾ ਦੇ ਨਾਲ